ਅੰਪਲਾ ਤਾਂ ਉਹ 'ਤੇ ਵੀ ਉਹ ਫਿਰ ਮੈਨੂੰ ਤਿੰਨ ਟਾਈਮ ਹੀ ਲੈਣਾ ਪੈ ਜਾਂਦਾ ਤਾ। ਇੰਨੀ ਜ਼ਿਆਦਾ ਪ੍ਰੋਬਲਮ ਵੱਧ ਗਈ ਸੀ? ਇੰਨੀ ਜ਼ਿਆਦਾ ਹੋ ਗਈ ਦੀ ਪ੍ਰੋਬਲਮ, ਫਿਰ ਬਹੁਤ ਜ਼ਿਆਦਾ ਵੱਧ ਗਿਆ ਤਾਂ ਫਿਰ ਤਾਂ ਮੰਨ ਲਓ ਜਿੱਦਾਂ ਕੋਈ ਇੱਥੇ ਇਸ ਹੋਸਪੀਟਲ 'ਚ ਆਏ ਨਾ, ਦਵਾਈ ਲੈਣ ਨੂੰ ਨਹੀਂ ਦੱਸਿਆ ਸਾਨੂੰ ਅੱਗੇ ਵੀ ਉੱਥੇ ਤੁਸੀਂ ਜਾਓ ਵੀ ਗੋਨਣੀ ਪਿੰਡ ਹੈ, ਉੱਥੇ ਤੁਸੀਂ ਜਾਓ, ਉੱਥੇ ਵੀ ਮੰਨ ਲਓ ਦਵਾਈ ਲਓ ਜਾ ਕੇ। ਅਤੇ ਫਿਰ ਅਸੀਂ ਇੱਥੇ ਆਏ, ਫਿਰ ਜਿੱਦਾਂ ਅਸੀਂ ਇਹਨਾਂ ਨੂੰ ਚੈੱਕ ਕਰਾਇਆ, ਟੈਸਟ ਕਰਾਇਆ, ਫਿਰ ਇੱਕ ਦਿਨ ਦੀ ਦਵਾਈ ਨਾਲੇ ਸਾਨੂੰ ਫਰਕ ਪੈ ਗਿਆ। ਜਾਣੀ ਫਰਕ ਪੈ ਗਿਆ ਸੀ। ਇਹ ਜਿਹੜਾ ਇਨਹੇਲਰ ਆ ਤੁਸੀਂ ਹੁਣ ਕਦੋਂ ਬੰਦ ਕੀਤਾ ਸੀ? ਅਸੀਂ ਉਦਣ ਸ਼ਾਮ 'ਤੇ ਹੀ ਨਹੀਂ ਲਿਆ, ਸਵੇਰ ਦੁਪਹਿਰ 'ਤੇ ਦਵਾਈ ਲੈ ਕੇ ਗਏ ਜਿੱਦਾਂ, ਫਿਰ ਉਹ ਜਾ ਕੇ ਪੂੜੀ ਲਈ, ਮੁੜ ਕੇ ਸ਼ਾਮ ਨੂੰ ਲੋੜ ਨਹੀਂ ਪਈ ਲੈਣ ਦੀ। ਇੰਨੀ ਜਲਦੀ ਫਰਕ ਪੈ ਗਿਆ ਤੁਹਾਨੂੰ ਉਸ ਪੂੜੀ ਦੇ ਨਾਲ? ਹਾਂਜੀ, ਉਸ ਪੂੜੀ ਨਾਲ ਇੰਨੀ ਛੇਤੀ ਸਾਨੂੰ ਫਰਕ ਪੈ ਗਿਆ। ਅੱਛਾ ਜੀ। ਅਤੇ ਹੁਣ ਤੁਹਾਨੂੰ ਕਿੰਨਾ ਸਮਾਂ ਹੋ ਗਿਆ ਉਹ ਪੂੜੀਆਂ ਖਾਂਦੇ ਹੋਏ? 5 ਦਿਨ ਹੋਏ ਅੱਜ। ਸਿਰਫ 5 ਦਿਨ ਹੋਏ? 5 ਦਿਨ ਵਿੱਚ ਤੁਹਾਡਾ ਇਨਹੇਲਰ ਛੁੱਟ ਗਿਆ?